ਅਸਲ ਦੇ ਵਿੱਚ ਜਜ਼ਬਾਤ ਵੇਚੀ ਦੇ ਲੋਕੀ ਮੁੱਲ ਪਾਉਂਦੇ ਭਾਵੇਂ ਕਹਿ ਕੇ ਗੀਤ ਦਾ। ਹੋਣਾ ਸਕਸੈਸ ਕੋਈ ਵੱਡੀ ਗੱਲ ਨਹੀਂ, ਹੋਵੇ ਨਾ ਰਕਾਨੇ ਬੰਦਾ ਮਾੜਾ ਨੀਤ ਦਾ। ਕੀ ਦੱਸਾਂ ਬੜੀ ਟੇਢੀ ਲੈਣ ਪਤਲੋ, ਸੋਚ ਤੇ ਸਮਝ ਮੁੰਡਾ ਪੱਬ ਚੱਕਦਾ। ਤਾਂ ਵੀ ਸਾਰੇ ਰਹਿੰਦੇ ਇਗਨੋਰ ਮਾਰਦੇ, ਨਾਲੇ ਪਤਾ ਆ ਪਰਾਉਣਾ ਕਿੰਨਾ ਦਮ ਰੱਖਦਾ। ਤਾਂ ਵੀ ਸਾਰੇ ਰਹਿੰਦੇ ਇਗਨੋਰ ਮਾਰਦੇ, ਨਾਲੇ ਪਤਾ ਆ ਪਰਾਉਣਾ ਕਿੰਨਾ ਦਮ ਰੱਖਦਾ।